محمد وآل محمد. اللهم كن لوليك الحجة ابن الحسن صلواتك عليه وعلى آبائه في هذه الساعة وفي كل ساعة، وليا وحافظا وناصرا وقائدا ودليلا وعينا، حتى تسكنه أرضك طوعا وتمتعه فيها طويلا. يا مقلب القلوب، ثبت قلوبنا على دينك بحق دم المظلوم. اللهم افعل بنا ما انت اهله، ولا تفعل بنا ما نحن اهله. اللهم صل على محمد وآل محمد. أعوذ بالله من الشيطان الرجيم. بسم الله الرحمن الرحيم. الحمد لله رب العالمين، والعاقبة للمتقين، والجنة للمطيعين، والنار للمعاندين، والصلاة والسلام على سيد الأنبياء والمرسلين، الذي قال سبحانه في شانه: وما أرسلناك إلا رحمة للعالمين. والصلاة والسلام على سيدة الجليلة المخدومة المعصومة المغمومة المغزوبة عن حق ميراث أبيها، وقال سبت علي مصائب لو أن سبت على الأيام سرنا الليالي. وعلى سبتيه لابنيه الله سيما منهما السيد المعصوم المخدوم المظلوم المقتول في أرض كربلاء بغير جرم ولا خطأ. الذي قال في وقت بدايه من القيام: يا زينب يا أم كلثوم، يا سكينة عليكن من السلام. ادامي دي دن مكانا ديوان شومي قسمت من رات نو بہت زیادہ تکلیف رہی، میں اپنی جرات تو ود کے مولا کول دعا منگدا ہاں: مولا میں تے حسرت پورا سوال، میں اج ماروں موے سلام دیوان والے مردوں میں تے جلن والے بھی مردوں میں، آکھن لاندا السلام علیکم. مرد کوئی نہ ہوئے تے چھڑیاں عورتاں ہیں، وہ آکھن لاندا علیکم السلام. ایڈا غریب ہویا ہزار دا چن دا وی نہیں دی سلام جلن والا مرد کوئی نہ، دروازے تے فرمائیں دے میری میریاں تسیاں بھیڑا میریاں تسیاں دیاں گواہ
ਸਾਡੇ ਕੋਲ ਵੈਂਦੀਆਂ ਸ਼ਾਮ ਨੂੰ ਕਿੱਥੇ ਮਜਲਿਸ ਹੋਈ, ਕੈਂ ਪੜਿਆ, ਕੈਂ ਪੜਾਇਆ, ਹਰ ਹਰ ਲਮਹਾ ਦੀ ਰਿਪੋਰਟ ਬਾਰਵੇਂ ਆਕਾ ਦੇ ਦਰਬਾਰ ਚ ਪਹੁੰਚਦੀ ਹੈ। ਇਹੋ ਬੈਠਾ ਹੱਲ ਕਰੇ ਨਾ ਕਿ ਨਵਾਂ ਉਹਨਾਂ ਦਾ ਹੀ ਗਵਾਹ ਬਣੇ, ਇਹ ਤੇਰੇ ਦਾਦੇ ਦੇ ਗਮ ਵਿੱਚ ਰੋ ਰਹੇ ਜਿਹੜਾ ਗੁਰਬਤ ਦੇ ਆਲਾ ਵਿੱਚ ਖਲੋਤਾ ਫਰਮੈਂਦਾ ਮੇਰੀਆਂ ਤਸੀਆਂ ਬਹਿਣਾ, ਉਹ ਮੇਰੀਆਂ ਤਸੀਆਂ ਧੀਆਂ ਹੌਸਲਾ ਮਿਲ ਜਜ਼ਬਾਤ ਤਸੀਆਂ ਧੀਆਂ ਤਸੀਆਂ ਬਹਿਣਾ ਮੇਰਾ ਆਖਰੀ ਸਲਾਮ ਸੈਣ ਦੀਆਂ ਨੂੰ ਆਵਾਜ਼ ਆਈ ਓ ਸੈਣ ਬਾਹਰੋਂ ਕਿਉਂ ਸਲਾਮ ਦੇਣਾ ਆ ਜਿਹੜੇ ਰੰਗ ਚ ਆ ਪਰ ਮੈਨੂੰ ਭੈਣ ਇੱਕ ਮਜਬੂਰੀ ਬਣ ਗਈ ਕਿਹੜੀ ਪਰ ਮੈਨੇ ਜਿਤਨੇ ਤੀਰ ਮੈਨ ਲੱਗੇ ਨੇ ਮੈਂ ਗੜਦਾ ਰਿਹਾ ਜਿਹੜਾ ਹਰਾਮੀ ਮਾਰਿਆ ਹੈ ਹੁਣ ਵੀ ਤੀਰ ਉਹ ਮੱਥੇ ਚ ਭੱਜ ਗਿਆ ਉੱਥੋਂ ਰੱਥ ਪਈ ਆਉਂਦੀ ਹੋਰ ਕਈ ਮਰੇ ਨਾ ਮਰੇ ਮੇਰੀ ਧੀ ਵੇਖ ਕੇ ਮਰ ਭੁੱਫੀ ਦੇ ਨਾਲ ਕਰੀ ਆਈ ਆਉਂਦੀ ਹੈ ਸਦ ਮੇਰੇ ਪਿਓ ਨੂੰ ਮੇਰੇ ਰੰਗ ਚ ਆਵੇ ਮੈਂ ਆਮ ਮਜ਼ਦੂਰ ਨਹੀਂ ਮੈਂ ਤੈ ਹੁਸੈਨ ਦੀ ਮੈਂ ਸਬਰ ਕਰੇ ਮੇਰਾ ਗਰੀਬ ਬਾਬਾ ਚੜਾਵਣ ਵਾਲਾ ਕੋਈ ਨੋ ਮੈਂ ਚੜਾਈ ਰਕਾ ਫੱਦਣ ਵਾਲਾ ਕੋਈ ਨੋ ਮੈਂ ਫੱਦ ਤੇ ਬਾਬਾ ਇਹ ਕਿਵੇਂ ਆਦਾ ਪਿਆ ਜੋ ਮੈਂ ਮਰਵੈਸ ਪਰ ਮੈਂ ਦਿਨ ਮੇਰੀ ਧੀ ਮਜਬੂਰੀ ਆਈ ਤੀਰ ਬੜਾ ਡਾਢਾ ਲੱਗ ਹੁਣ ਮੈਂ ਰਕਾ ਫੱਦਾ ਜਿਵੇਂ ਹੁਕਮ ਦੇਵੇ ਮੈਂ ਕਰਾਂ ਮੈਂ ਤਾਂ ਬਾਬਾ ਇਹੋ ਕੁਝ ਪੁੱਛਣਾ ਹੈ ਰਾਤੀ ਕਿਹੜੇ ਲਿਆ ਸੋ ਮੈਂ ਦਿਨ ਮੈਂ ਕੋਈ ਨਹੀਂ ਆਉਣਾ ਬਾਬਾ ਜੇ ਤੁਸਾਂ ਕੋਈ ਨਹੀਂ ਆਉਣਾ ਤਾਂ ਮੈਂ ਸੌਣਾ ਕਿੱਥੇ ਪਰ ਮੈਂ ਦਿਨ ਤੂੰ ਆਪਣੀ ਬਾਂ ਦੇ ਕੋਲ ਬਾਬਾ ਉੱਥੇ ਦਸ ਵਾਰ ਫਿਰਾਉ ਪਰ ਮੈਂ ਦਿਨ ਵਾਅਦਾ ਕਰੇ ਨਾ ਅਸਗਰ ਮੇਰੇ ਕੋਲ ਹੋ ਸੀ ਆਪਣੀ ਮਾਂ ਦੇ ਕੋਲ ਹੋਵੇ ਮਾਂ ਜਾਣੀ ਤੇ ਤੂੰ ਜਾ ਇੱਕ ਵੈਣ ਹੋਰ ਪੜ ਕੇ ਇਤਨੀ ਜੁਰਤ ਤੇ ਮੇਰੀ ਮੌਲਾ ਕਬੂਲ ਫਰਮਾਈ ਸੀ ਆਖੀ ਤੇ ਭਾਵੇਂ ਸੌਖੀ ਤਨਹਾਈ ਵਿੱਚ ਪਿਓ ਦੇ ਕੋਲ ਆਈ ਇਹੋ ਵੈਣ ਆਖਰੀ ਪੜ੍ਹਨਾ ਜਿਹੜਾ ਕਿ ਸਨ 2007 ਦੇ ਵਿੱਚ ਆਲਾ ਸਰਦਾਰ ਅਲੀ ਜਾਨ ਰਾਮੇ ਨੂੰ ਬੁਲਵਾਇਆ ਹਾ ਤੇ ਉਹਨਾਂ ਫਰਮਾਇਆ ਤੂੰ ਕੁਝ ਲੁਕੈਂਦਾ ਪਿਆ ਉਸ ਦਿਨ ਤੂੰ ਮੈਂ ਉਹ ਲਫ਼ਜ਼ ਪੜ੍ਹਨਾ ਜਿਵੇਂ ਵੀ ਆਈ ਬੜ ਸੂਰਤ ਆਈ ਉਹ ਜਿਵੇਂ ਸੁਣਦੇ ਰਹਿੰਦੇ ਉਹ ਬਿਲਕੁਲ ਵਾਕਈ ਔਖੀ ਆਈ ਔਖੀ ਆਈ ਇਸ ਕੋਈ ਸ਼ੱਕ ਨਹੀਂ ਲੇਕਿਨ ਆ ਗਈ ਹੁਣ ਇਹ ਮਲਹੂਨ ਆਦਾ ਹੈ ਜਿੱਥੇ ਮੈਂ ਇਸ ਦੀ ਜ਼ਬਾਨੀ ਲਫ਼ਜ਼ ਜਿਹੜੇ ਨੇ ਸ਼ਿਮਰ ਦੀ ਜ਼ਬਾਨੀ ਬਈ ਇਸ ਇੰਨਾ ਜਵਾਬ ਦਿੱਤਾ ਸੀ ਸਭ ਤੋਂ ਪਹਿਲੇ ਬਕਰ ਬਿਨ ਵਾਇਲ ਜਵਾਬ ਦਿੱਤਾ ਬਸ ਦਜਰ ਬਿਨ ਕੈਸ਼ ਜਵਾਬ ਦਿੱਤਾ ਹੈ ਬਸ ਅਬੂ ਅਯੂਬ ਹੁਣ ਵੀ ਜਵਾਬ ਦਿੱਤਾ ਹੈ ਹੁਣ ਮੈਂ ਜਵਾਬ ਦਿੱਤਾ ਹੈ ਇੰਨਾ ਸਾਰਿਆਂ ਜਵਾਬ ਦਿੱਤਾ ਹੈ ਤੇ ਮੈਂ ਸਦਿਆ ਸੀ ਤੇ ਮੈਂ ਨਾ ਕਹਿ ਰਹੇ ਦੀ ਜਾਗੀਰ ਮੈਂ ਆਖੇ ਰਹੇ ਦੀ ਜਾਗੀਰ ਲਿਖ ਦੇ ਤੇ ਮੈਂ ਮਰਿਆ ਨਾ ਹੁਸੈਨ ਇਸ ਮੈਨੂੰ ਆ ਲਿਖ ਦਿੱਤੀ ਆ ਮੇਰੇ ਕੋਲ ਰਹੇ ਦੀ ਜਾਗੀਰ ਮੈਂ ਲਿਖ ਦਿੱਤੀ ਮੈਂ ਆਪਣੀ ਮੈਂ ਰਾਤ ਯਾਦ ਕੀਤੀ ਹੈ ਖੈਮੇ ਦੇ ਚ ਮੈਂ ਆਇਆ ਮੈਂ ਆਪਣੇ ਨੌਕਰ ਨੂੰ ਆਖਿਆ ਸ਼ਰਾਬ ਪਿਵਾ ਉਸ ਇੱਕ ਦੋ ਪਿਆਲੇ ਭਰ ਦਿੱਤੇ ਮੈਂ ਆਖਿਆ ਛੋੜ ਪਿਆਲਿਆਂ ਨੂੰ ਮੈਂ ਸੁਰਾਈ ਚਾਹ ਦੇ ਸਰਾਈ ਨਾਲ ਮੈਂ ਸ਼ਰਾਬ ਪੀਤਾ ਮੈਨੂੰ ਨੌਕਰ ਆਦਾ ਇਤਨੀ ਕਿਉਂ ਪਿਆ ਪੀਣਾ ਮੈਂ ਆਖਿਆ ਮੇਰੇ ਉੱਤੇ ਹੁਸੈਨ ਦਾ ਕੁਝ ਇਹਸਾਨ ਹੈ ਜੰਗੇ ਨਾਰਵਾਨ ਵਿੱਚ ਮੈਂ ਕੈਦ ਹੋ ਗਿਆ ਹੂੰ ਪਿੱਛੇ ਹੁਸੈਨ ਮੈਨੂੰ ਛੁੜਵਾਇਆ
ਤੇ ਚਾਰ ਸਾਲ ਮੇਰੀ ਰੋਟੀ ਇਹਦੀਆਂ ਬਹਿਣਾ ਪਕਾਈਆਂ ਨੇ। ਕਦੀ ਦੇਰ ਨਾ ਆਈ ਹੋਈ ਰੋਟੀ ਦੇ ਵਿੱਚ, ਇੱਕ ਮਿੰਟ ਦੀ ਦੇਰ ਕਦੀ ਨਾ ਆਈ ਲੱਗੀ। ਮਤਲਬ ਮੇਰੀ ਅੱਖ ਵਿੱਚ ਅੱਖ ਪਵੇ ਤੇ ਮੈਨੂੰ ਹਜਾ ਆ ਵਜੇ ਤੇ ਮੈਂ ਮਾਰ ਨਾ ਸਕਾਂ, ਇਸ ਵਾਸਤੇ ਇਤਨੀ ਪੀਸਾਂ ਜੋ ਮੈਨੂੰ ਹੁਸੈਨ ਨਾ ਦੇ ਦਿੱਤਾ। ਫਿਰ ਮਲੂਨ ਆ ਜਾਏ, ਹੁਣ ਮੈਂ ਮਖਮੂਰ ਹੋ ਕੇ ਟੁਣਿਆ, ਮੈਨੂੰ ਨਜ਼ਰ ਕੁਝ ਨਾ ਆਉਂਦਾ। ਜਦੋਂ ਮੈਂ ਕਰੀਬ ਪਹੁੰਚਿਆ ਮੈਨੂੰ ਮਲੂਮ ਹੋਇਆ ਕਈ ਨਾਲ ਬੁਲੇਂਦਾ ਬੈਠ। ਮੈਂ ਚੰਗੀ ਤਰ੍ਹਾਂ ਕੰਨ ਲਾਇਆ ਤਾਂ ਮੈਂ ਸਮਝ ਗਿਆ ਇਹ ਤਾਂ ਕਈ ਬੱਚੀ ਏ। ਮੈਂ ਕੋਲ ਵਾਈ ਕੇ ਕਗੂਰ ਮਾਰੀ, ਮੈਂ ਆਖਿਆ ਹੁਸੈਨ ਇਹ ਕੌਣ ਏ ਝੋਲੀਏ? ਮੈਨੂੰ ਫਰਮਾਇਆ ਮੇਰੀ ਧੀਏ। ਤੇ ਮੈਂ ਆਖਿਆ ਕਿਉਂ ਮੰਗਵਾਈਏ ਔਖੇ ਵੇਲੇ? ਮੈਨੂੰ ਆਦਾ ਅੱਲਾ ਲਾਨਤ ਕਰੀ, ਧੀਆਂ ਮੰਗਵਾਈਆਂ ਨਹੀਂ ਵਹਿੰਦੀਆਂ, ਦੁਨੀਆਂ ਇਤਲਾਹ ਸੁਣ ਕੇ ਆਉਂਦੀਆਂ, ਮੇਰੀ ਗੁਰਬਤ ਸੁਣੀ ਵਾਹ ਵਾਹ ਕਰਕੇ ਆ ਗਈ ਆ ਔਖੀ ਆਈ। ਜਿਹੜੇ ਲਫ਼ਜ਼ ਸਹਿਣ ਦੇ ਵਿੱਚ ਹੋ ਗਈ ਇਮਾਮ ਦੇ, ਪਰ ਮੈਂ ਦਿਨ ਮੈਂ ਧਿਆਨ ਨਹੀਂ ਕੀਤਾ, ਇਹ ਮਾਯੂਸ ਹੋ ਕੇ ਪਈ ਵਹਿੰਦੀ ਆਈ। ਜੋ ਮੈਂ ਤੇਰੇ ਰੁੱਕਾ ਆਇਆ ਝੋਲੀ ਵਿੱਚ, ਜਦੋਂ ਮੈਂ ਰੁੱਕਾ ਪੜਿਆ ਤਾਂ ਲਿਖਿਆ ਹੁਸੈਨ ਧੀ ਨੂੰ ਸੱਤ, ਮੇਰਾ ਅਰਸ਼ ਪਿਆ ਹਲਦਈ, ਮਲਾਇਕ ਪੇ ਰੋਂਦੇ, ਨੂਰਾਂ ਪਈਆਂ ਰੋਂਦੀਆਂ, ਅੱਗੇ ਤੇਰੀ ਮਾਂ ਖਾਲੀ ਵੱਲ ਗਈ ਆਈ ਹੁਣ ਧੀ ਨੂੰ ਖਾਲੀ। ਮੈਂ ਸਦਿਆ ਹੁਣ ਦੱਸ ਆਪ ਉਠਾਉਣੀ ਆਈ ਜਾਂ ਮੈਂ ਉਠਾਈ? ਆਖਰੀ ਵੈਣ ਬੋਲ, ਮੈਂ ਉਠਾਵਾਂ ਜਾਂ ਆਪ ਉਠੇ? ਪਰ ਮੈਂ ਦਿਨ ਤੂੰ ਕੰਡ ਕਰ, ਮੈਂ ਉਠੈ ਨਾ ਲਗੀ ਨਾ ਤਾਂ ਮੈਨੂੰ ਕਿਹੜਾ ਡਰਾ। ਮੈਂ ਥੋੜਾ ਜਿਹਾ ਪਾਸਾ ਪਰਦਿਆਂ ਵੇ ਦਰਿਆ ਵੱਡੀ ਔਖੀ ਉਠਾਈ, ਜਾਂ ਉਠਾਉਣ ਲੱਗਦਾ ਧੀ ਗੱਲ ਜਵਾਬ ਪੈਂਦੀ, ਹੁਸੈਨ ਖੱਬੀ ਬਾਂਹ ਕਰਦਾ ਧੀ ਸੱਜੀ ਪੈਂਦੀ। ਆਖਿਰ ਮਿਲੀ ਬਹੁ ਔਖੀ ਉਠਾਈ, ਮੈਂ ਵੇਦਾ ਖਲਾ ਮੂੰ ਬਗਲਾ ਤੈਨੂੰ ਹੱਥ ਪਾਏ ਸਾਹਮਣੇ ਖਲਾ ਕੇ ਮੱਥਾ ਚੁੰਮਿਆ, ਵੱਧ ਮੂੰਹ ਚੁੰਮਿਆ, ਵੱਧ ਫਰਮਾਇਆ ਅੰਮਾ ਫਿਜ਼ਾ ਹੁਣ ਲੈ ਵੰਜ ਖੇਮੇ, ਹੁਣ ਕਿਆਮਤ ਨੂੰ ਮੇਲ ਉਸ ਦਾਈ ਤਾਂ ਚਾ ਲਿਆ ਹੈ ਡਾਕ ਤੇ ਦਾਈ ਦਾ ਮੂੰਹ ਖੇਮਿਆਂ ਦੇ ਰਹੋ ਤੇ ਧੀ ਦਾ ਮੂੰਹ ਪਿਓ ਦੇ ਰਹੋ। ਅੱਲਾ ਤਾਂ ਇੱਥੇ ਲਾਨਤ ਕਰੇ, ਦਾਵੇਂ ਕਦਮ ਤੇ ਗਈਏ ਮੈਂ ਪਹਿਲੀ ਜ਼ਰਬ ਮਾਰੀ, ਤੂੰ ਜ਼ਰਬ ਲੱਗੀਏ ਦਾਈ ਦੀ ਠਾਕ ਤੂੰ ਲਾ ਆਈਏ, ਪਗ ਹੁਸੈਨ ਦੀ ਦਾਈ ਅੱਧੀ ਆ ਗਈ ਹੈ, ਪਗ ਸਫੈਦ ਆਈ ਅੱਧੀ ਹੋ ਗਈ, ਬਾਬਾ ਬਾਬਾ ਕਰਕੇ ਛਣੀ ਕਿੱਥੇ ਆ ਗਈ ਜੀ ਆਖ। ਮੈਂ ਔਖੀ ਉਠਾਈ ਉੱਥੇ ਉਹਨਾਂ ਫਰਮਾਇਆ ਹੁਣ ਲੁਕੈਂਦਾ ਪਿਆ ਕੁਝ ਮੈਂ ਵੀ ਜਾਣਨਾ। ਮੈਂ ਕਿਹਾ ਆਵਾ ਜੀ ਗੱਲ ਔਖੀ ਏ, ਫਰਮਾਵੇ ਜੇ ਧੀ ਸਹਿ ਗਈ ਏ ਤਾਂ ਮੈਂ ਵੀ ਸਹਿ। ਫਰਮਾਇਆ ਲਈ ਜਾਂਦਾ ਮੈਂ ਜ਼ਮੀਨ ਤੇ ਗੋਡਾ ਲਾ ਕੇ ਇੱਥੋਂ ਬਾਹ ਲੈ ਮਾਰਿਆ ਉਸ ਰਿਆ ਦੀ ਆਇਓ ਮੇਰਾ ਗਰੀਬ ਚ ਐਲਾਨ ਕਰ।